2009 ਤੱਕ ਸਾਹਿਬ ਖਿਤਾ ਫਰਮਾਇਆ ਗਿਆ। आमीन। सिर्फ वो बंदा आखे जेड़ा अल्लाह दा और चोड़ां दा मोहताज है। खुदाया बानियान दा फर्श अदा विछाया अपनी बारगाह मंजूर हो मकबूल फरमा। जेड़ा जेड़ा बंदा मैं दुआ तुहाडे वास्ते पिया मंगवाना कोशिश करके आमीन बुलंद आवाज़ नाल उसको खुदाया जेड़ा जेड़ा बंदा जिस जिस जगह तो ज़िक्र पाक के जितने भी कदम चल के आए खुदाया इन्हों का टुराया अपनी बारगाह मंजूर हो मकबूल फरमा। बे औलादानू औलादे नरीना अता फरमा। बीमारानू सेहते कामिला आजला अता फरमा। बिलखसूस मेरे बाबा आजिना सिर बास नोतकों सेहते कामिला आजला अता फरमा। असा सारा मोमना दी पहली और आखिरी दुआ हुज्जते खुदा इमाम ज़मान दा जल ज़हूर फरमा। ए ज़बान मक्का बैठे ए गुंगा ए इंदा ज़बान की चलिए ए गुंगोलो ज़बान सुठी फरमा। अच्छा मेरा करीम अल्लाह इन्हां नूं जेड़ी भी तकलीफ है ए बीमार न खुदाया बेहक जनाब सैयदा सलामुल्लाह अलैहा इन्हां नूं सेहत कामिला आजला दे जी। इंशाल्लाह जी बावाज़े बुलंद सलवात पढ़ो। कोशिश करो अगर इस तो भी जिकी सलवात पढ़ गिनते हो जी। नारे तकबीर जिमें खालिक का नाम बुलंद है नारे तकबीर नारे रिसालत नारे रिसालत नारे हैदरी आखिरी बंदे तक डोया बुलंद करके नारे हैदरी। जितना ज्यादा दिल्ली च इमाम हुसैन अलैहिस्सलाम दा मकाम बुलंद है उतनी बुलंद सलवात पढ़ो। ऐसी सलवात पढ़ो कि मशहद इमाम रजा बादशाह दा हरम याद आ जाए। अल्लाह थोड़ी जी बात ला रहे।
ਹਾਜ਼ਰੀ ਦੇ ਮੰਨਾ ਆਇਆ ਖੜ੍ਹਾ ਅਤੇ ਪਹਿਲੇ ਵੀ ਇਸ ਮਜਲਿਸ ਵਿੱਚ ਪਿਛਲੇ ਸਾਲ ਵੀ ਹਾਜ਼ਰੀ ਦਿੱਤੀ ਹੈ, ਇਹ ਸਾਲ ਵੀ ਮੌਲਾ ਡਿਊਟੀ ਲਾਈਏ। ਮਜਲਿਸ ਦੀ ਜ਼ੀਨਤ ਲੋਕ ਮੇਰੇ ਸਾਹਮਣੇ ਆਏ ਬੈਠੇ ਵੇ, ਅਤੇ ਮੈਂ ਪਹਿਲੇ ਆਖਿਆ ਮੈਂ ਆਪ ਬਾਨੀ ਹਾਂ, ਜਿਤਨੇ ਤੱਕ ਤੁਸੀਂ ਸਾਰੇ ਇਵੇਂ ਚੁੱਪ ਕਰਕੇ ਬੈਠੇ ਰਹਾਂ, ਸੋ ਮੈਂ ਹੀ ਚੁੱਪ ਕਰਕੇ ਖੜ੍ਹਾ ਰਹਾਂ। ਹੁਣ ਮੈਂ ਕੋਈ ਇਮਾਨ ਨਾਲ ਦੱਸਾਂ, ਉਹ ਇਹ ਚੌਖੀ ਦੇਰ ਚੁੱਪ ਖੜਾ ਰਹਾਂ, ਸਲਾਮਤ ਰੱਖੇ, ਥੋੜ੍ਹੀ ਇਹੋ ਕੰਮ ਕਰੇ ਸੋ ਬੜੀ ਮਿਹਰਬਾਨੀ। ਅਗਰ ਆਖੋ ਤਾਂ ਤਰਜਮਾ ਕਰ ਛੋਟਾ ਜੀ, ਤੁਹਾਡੇ ਨਾਲ ਬੋਲ ਲਿਖ ਕੋਈ ਦਾਦ, ਵਾਹ ਵਾਹ, ਮੈਂ ਬਿਸ਼ਕਲ ਕੋਈ ਦਾਦ ਵਾਹ ਵਾਹ ਮਜਲਿਸ ਦਾ ਮਕਸਦ ਨਹੀਂ, ਲੇਕਿਨ ਇੱਕ ਗੱਲ ਜ਼ਰੂਰ ਕਰੇ ਸਾਂ, ਬਈ ਸਰ ਉਹਦਾ ਹੱਲੇ ਜਿਹਦੀ ਜ਼ਬਾਨ ਨਾ ਹੋਵੇ। ਜ਼ਰਾ ਕੋਸ਼ਿਸ਼ ਕਰੋ, ਮੈਂ ਪਹਿਲੇ ਅਰਜ਼ ਕੀਤਾ ਮੇਰੇ ਸਾਹਮਣੇ ਮਜਲਿਸ ਦੀ ਜ਼ੀਨਤ ਲੋਕ ਆਏ ਬੈਠੇ, ਤਰਜਮਾ ਕਰ ਛੋੜਾ ਜੀ। ਕਸਮਨ ਬੇਵਕਤਾ, ਮੈਂ ਮੱਕਾ ਦੀ ਇੱਜ਼ਤ ਦੀ ਕਸਮ, ਤਵੱਜੋ ਕਰੇ ਪਿਛਲੇ ਜ਼ਿੰਦਗੀ ਦਾ ਰਾਜ਼ ਮੇਰੇ ਲਿਖਿਆ, ਕਸਮਨ ਬੇਵਕਤਾ, ਮੈਂ ਮੱਕਾ ਦੀ ਇੱਜ਼ਤ ਦੀ ਕਸਮ, ਅਤੇ ਮੈਂ ਨਹੀਂ ਪਿਆਦਾ ਅਹਿਲੇ ਸੁਨਤ ਦੇ ਇਮਾਮ ਸ਼ਾਫੀ ਪਿਆਦਨ,
ذرا توجہ کرے زندگی ذرا تواڈے واسطے ایک جملہ پھر دہرا دے قسمن بکتا میں گمکہ دی عزت دی قسم والحتیم جڑی کعبہ دے نال مڑی ہوئی دیوار ہے میں اس دی قسم ذرا توجہ میرے والے پاسے کرے زندگی والحتیم جڑی کعبہ دے نال مڑی ہوئی دیوار ہے میں اس دی قسم بات قسم بے خاندن میں قسم ہے آپ زمزم دے عزت و احترام دے اتنی قسم کھا کے اہل سنت دے امام شافی پہ آدن جدن نیزے برابر سورج ہو سی اللہ دی پوری کائنات میدان اکٹھی ہو سی حرامی دے متھے تے لکھوئے ہو سی دشمن علی بیان ہے بڑی مہربانی بڑی مہربانی مولا تو سارا سلامت رکھے حاقی ازادارہ دی میں بڑھ دے جیڑی چودہ دی تو آدھے تیت آئے اس کو برقرار رکھ کے قوت سماعت کو برقرار چبان چبان کلی کلی علی علی بلو نگر نگر کلی کلی علی علی بلد بلد کر کے نارے آزاری اگر اجازت دیو سہی میں رو لکھے زندگی درہ پہلی گل کرنا تو پہلے ایک فرمان سنوا دے ماں تو آدھے نالا میں پہلے آکھے جے تک سارے نہ بولے سو میں چپ کر کے کھڑا رہا امام صادق دا فرمان ہے درود سارے پر اللہ ذرا توجہ میرے لے پاسے کرے زندگی دے ایک بندے پوچھا مولا اے جڑا بندہ تساں چوڑاں دی فضیلت تے بولے تساں چوڑاں اس بندے نو کیڑا اجر دیندے وے بولے میرے نال مولا جڑا بندہ تساں چوڑاں دی فضیلت تے بولے تساں چوڑاں اس بندے نو کیڑا اجر دیندے وے معصوم مسکرا کے آدھے اس اجر کائنات دیاں ساریاں نیکیاں تو ڈھیر نہیں سمجھ رہی تے مولا اجر دیں دے کتھاں ہو زندگی دراز ہوئے ایو اشارہ میں کرنے میں تیسری دفعہ جملہ پیا تھا مجلس دی زینت لوگ میرے سامنے آئے بیٹھے ہوئے جے تساں اس اشارے دی قدر نہ کرو تو خدا گواہ ملکی جیسی کوئی جگہ ہی نہیں جڑی اس اشارے دی قدر کر ونجے تے سائل نے کیا تے مولا اجر دیں دے کتھاں ہو معصوم مسکرا کے آدھے جتھاں کلا تو ہو سیم بھی اوندی ذات ہو سی جتھا کلا تو ہو سیں بڑی مہربانی سی تو سنجن دی تو سمجھن دی کیا بات ہے جتھا کلا تو ہو سیں بھی ہوندی ذات ہو سی مولا جگہ دا نام ہے قبر مولا قبر اس کیوں بندہ تے تھاں کھ تھیندے گرمی تھاں بولے میرے نال زندگی دراز ہوئے سردی تھاں رات دی اتھاں قبر اچ کیوں چھیویں امام دے چہرے تے ہلکا جیا جلال ہے ذرا پچھلے میں لکھے معصوم دی آواز بیان دی میں اس زبان دا ضامنا جیڑا بندہ اتنا اچا بلندا ہوے بھی 70 قدماں تے ویندا یا بندہ اس دی آواز کو سنے تے جو دیکھے علی دی فضیلت اچ بھی بلندا ہے میں چھیواں ضامنا تعویذ قبر بند تھی سی میں لکھے نکیرن سوال و جواب کرے سن انہاں دے تلخ سوال یا میں صادق دے سائیں نہ جب جو میرا دادا علی دے سی بڑی مہربانی مائک دا مار دے مائک دا یا بڑی مہربانی مولا تو سارا یا مولا تو سلامت رکھے ایک صلوات دی تلاوت فرمائے سبحان اللہ اے میں کوئی ایمان نال دسا ہو اے سارا دے واسطے وارے سلواتیں پڑھتے بیٹھے ہو یا میرے تے خصوصی کرم نوازی ہے بڑی مہربانی اجازت ہے جی تہاڈے نال تھوڑا جیا بولے سو میرے نال خالق دی آواز بھائی آندی میرا محبوب احمد محمود محمد اج اپنے بستر تے نہیں سمنا تے اس کو خالی بھی نہیں چھوڑنا دیکھے میرے پاس تھوڑا آواز دی ویسے مائک دا آواز دی بڑی مہربانی اج اپنے بستر تے نہیں سمنا تے اس کو خالی بھی نہیں چھوڑنا سمجھ آندی پی جی اج اپنے بستر تے نہیں سمنا تے اس کو خالی بھی نہیں چھوڑنا رسول خدا دی آواز پی آندی خالق کہ کو سماواں خالق دی آواز پی آندی اج اپنے بستر تے وہ کو سما جڑا سمے تے محمد نظر آوے انج نہ انج جیویں تو دے دے تے میں لکھے دے دے
ਜਿਹੜਾ ਸਮੇ ਤਾਂ ਪਰ ਸਮਝਣ ਦੀ ਕਿਆ ਬਾਤ ਹੈ, ਜਿਹੜਾ ਸਮੇ ਤਾਂ ਮੁਹੰਮਦ ਨਜ਼ਰ ਆਵੇ, ਜਿਹੜਾ ਸਮੇ ਤਾਂ ਮੁਹੰਮਦ ਨਜ਼ਰ ਆਵੇ। ਜੇ ਜੁਮਲਾ ਸੁਣ ਸਕਦੇ ਥੱਕਾ ਨੇ ਬੈਠਾ ਤਾਂ ਮੈਨੂੰ ਦੇਖੇ, ਜਿਹੜਾ ਕਲਵਟ ਤਬਦੀਲ ਕਰੇ ਤਾਂ ਮੁਹੰਮਦ ਨਜ਼ਰ ਆਵੇ। ਇਤਨੀ ਗਰਮੀ ਦੇ ਵਿੱਚ ਮੈਂ ਜੀ ਪਹਿਲੇ ਅਜ਼ਾਦਾਰ ਤੋਂ ਜਾ ਕੇ ਆਖਰੀ ਬੰਦੇ ਤੱਕ ਨਿਗਾਹ, ਇਤਨਾ ਸੋਹਣਾ ਜੋ ਸੁਣਦੇ ਪਏ ਵੇ, ਪਰ ਮੈਂ ਵੀ ਇਸ ਜੁਮਲੇ ਕੋ ਇਸ ਤਰੀਕੇ ਨਾਲ ਪਿਆਰਾ ਕਰਕੇ ਕਿਉਂ ਨਾ ਆਖਾਂ। ਮੈਨੂੰ ਦੇਖੇ ਜ਼ਿੰਦਗੀ ਦਰਾਜ਼ ਹੋਵੇ, ਖਾਲਿਕ ਦੀ ਆਵਾਜ਼ ਪਈ ਆਵੇ, ਮੇਰਾ ਬਾਗ ਉਹ ਵੱਜ ਆਪਣੇ ਬਿਸਤਰ ਤੇ ਉਹ ਕੋ ਸਮਾ, ਜਿਹੜਾ ਸਮੇ ਦਾ ਨਬੀ ਹੋਵੇ ਉੱਠੇ ਨਾ ਅਲੀ ਹੋਵੇ। ਜਿਹੜਾ ਸਮੇ ਦਾ ਨਬੀ ਹੋਵੇ, ਬੁਲੇ ਮੇਰੇ ਨਾਲ ਥੋੜਾ ਜਿਤਨਾ, ਜਿਹੜਾ ਸਮੇ ਦਾ ਨਬੀ ਹੋਵੇ ਉੱਠੇ ਤਾਂ ਇਤਨਾ ਸੋਹਣਾ ਤੁਹਾਡੇ ਮੂੰਹ ਚੋਂ ਨਾਮ ਅਲੀ ਨਿਕਲੇ। ਇੱਕ ਦਫਾ ਵਲਾ ਆਖੋ, ਜਿਹੜਾ ਸਮੇ ਤਾਂ ਨਬੀ ਹੋਵੇ ਉੱਠੇ ਤਾਂ। ਬੜੀ ਮਿਹਰਬਾਨੀ, ਇੱਕ ਦਫਾ ਮੇਰਾ ਦਿਲ ਵਲਾ ਪਿਆਦ ਹੈ, ਇਤਨਾ ਸੋਹਣਾ ਜੋ ਤੁਹਾਡੇ ਮੂੰਹ ਚੋਂ ਨਾਮ ਅਲੀ ਪਿਆ ਨਿਕਲਦੇ। ਇੱਕ ਦਫਾ ਦੁਬਾਰਾ ਆਖੋ, ਜਿਹੜਾ ਸਮੇ ਤਾਂ ਨਬੀ ਹੋਵੇ ਉੱਠੇ ਤਾਂ। ਬੜੀ ਮਿਹਰਬਾਨੀ, ਰਸੂਲ ਨੇ ਖੁਦਾ ਐਲਾਨ ਕਰਵਾਇਆ, ਹਜ਼ਰਾਤ ਇੱਕ ਜ਼ਰੂਰੀ ਐਲਾਨ ਸਮਾਤ ਫਰਮਾਓ। ਇਹ ਮੇਰੇ ਦੋਸਤੋਂ, ਇਹ ਮੇਰੇ ਯਾਰੋਂ, ਇਹ ਮੇਰੇ ਖਿਦਮਤ ਗੁਜ਼ਾਰੋਂ, ਇਹ ਮੇਰੇ ਗੁਲਾਮੋ, ਕੋਈ ਹੈ ਜਿਹੜਾ ਅੱਜ ਮੈਂ ਮੁਹੰਮਦ ਦੇ ਬਿਸਤਰ 'ਤੇ ਸਮੇ? ਜ਼ਿੰਦਗੀ ਦਰਾਜ਼ ਹੋਵੇ, ਹਜ਼ਾਰਾਂ ਦੀ ਤਾਦਾਦ ਵਿੱਚ ਬੰਦੇ ਅੱਗਾਂ ਆਏ, ਯਾ ਰਸੂਲ ਅੱਲਾ, ਨੌਕਰ ਹਾਜ਼ਰ, ਗੁਲਾਮ ਹਾਜ਼ਰ, ਬਾਨਾ ਹਾਜ਼ਰ, ਖਿਦਮਤ ਜ਼ਰਾ ਬੁਲੇਂਦਾ ਤਾਂ ਆਵੇ ਨਾ, ਖਿਦਮਤ ਗੁਜ਼ਾਰ ਹਾਜ਼ਰ, ਬਦ ਰਸੂਲ ਦੀ ਆਵਾਜ਼ ਵੀ ਆਉਂਦੀ, ਇੱਕ ਗੱਲ ਮੇਰੀ ਗੌਰ ਨਾਲ ਸੁਣੇ, ਅੱਜ ਰਾਤ ਮੈਂ ਮੁਹੰਮਦ ਦਾ ਬਿਸਤਰ, ਆਰਾਮ, ਸਕੂਨ, ਚੈਨ, ਰਾਹਤ ਦਾ ਬਿਸਤਰ ਨਹੀਂ ਬਲਕਿ ਮੌਤ ਦਾ ਬਿਸਤਰ ਹੈ, ਮੌਤ ਦਾ। ਬੜੀ ਮਿਹਰਬਾਨੀ ਸੀ ਤੁਹਾਡੇ ਸਮਝ, ਜ਼ਰਾ ਮੈਨੂੰ ਦੇਖੇ ਜ਼ਿੰਦਗੀ ਦਾ ਰਾਜ਼ ਹੋਵੇ, ਜ਼ਰਾ ਮੈਨੂੰ ਦੇਖੇ, ਜਿਤਨੀ ਮੁਹੱਬਤ ਨਾਲ ਲੱਗਾ ਏ ਤੁਹਾਡੀ ਚੁੱਪ ਦੀ ਕਸਮ ਹੈ, ਉਸ ਤੋਂ ਦੁੱਗਣੀ ਮੁਹੱਬਤ ਨਾਲ ਪਿੱਛਾ ਗਏ, ਇਹਨਾਂ ਦਾ ਪਿੱਛਾ ਮੰਨਣਾ ਅਤੇ ਇਸ ਜੁਮਲੇ ਕੁਮਤ ਇਸ ਤਰੀਕੇ ਨਾਲ ਮੈਂ ਪਿਆਰਾ ਕਰਕੇ ਕਿਉਂ ਨਾ ਆਖਾਂ, ਇਹਨਾਂ ਦਾ ਪਿੱਛਾ ਮੰਨਣਾ ਹਾਂ ਅਤੇ ਕੋਨੇ 'ਚ ਉਹ ਉੱਠੇ ਜੇ ਕੋ ਇਮਰਾਨ ਝੋਲੀ ਸਿਖਾਇਆ, ਮੁਹੰਮਦ ਦੇ ਬਿਸਤਰ 'ਤੇ ਸਮਣਾ ਕਿਵੇਂ ਅਤੇ ਸਮ ਕੇ ਮੁਹੰਮਦ ਨੂੰ ਬਚਾਵਣਾ ਕਿਵੇਂ। ਬੜੀ ਮਿਹਰਬਾਨੀ, ਬੜੀ ਮਿਹਰਬਾਨੀ, ਮੌਲਾ ਸਲਾਮਤ ਰੱਖੇ, ਮੌਲਾ ਤੁਹਾਨੂੰ ਸਾਰਿਆਂ ਨੂੰ ਸਲਾਮਤ ਰੱਖੇ। ਸਮਝ ਆਉਂਦੀ ਪਈ ਜੀ ਗੁਜ਼ਾਰਿਸ਼ ਦੀ ਕੋਈ? ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਸੀ, ਜ਼ਰਾ ਤੁਸੀਂ ਮੇਰੇ ਲਿਖਿਆ ਜੀ ਨਹੀਂ ਕਿਤੇ ਹੋਵੇ। ਅਲੀ ਮੌਲਾ ਦੀ ਆਵਾਜ਼ ਪਈ ਆਉਂਦੀ, ਯਾ ਰਸੂਲ ਅੱਲਾ, ਅਗਰ ਮੈਂ ਅਲੀ ਤੁਹਾਡੇ ਬਿਸਤਰ 'ਤੇ ਸਮਾਂ ਤੁਹਾਡੀ ਜਾਨ ਬਚਦੀ ਏ, ਮੇਰੇ ਲਿਖਿਆ ਜੀ ਨਹੀਂ ਕਿਤੇ ਹੋਵੇ। ਇਹੋ ਇਸ਼ਾਰਾ ਮੈਂ ਕਰਨਾ, ਕਦਰ ਆਪ ਕਰੇ, ਮੈਂ ਤੁਹਾਡੇ ਬਿਸਤਰ 'ਤੇ ਸਮਾਂ ਤੁਹਾਡੀ ਜਾਨ ਬਚਦੀ ਏ। ਰਸੂਲ ਮੁਸਕਰਾ ਕਿਹਾ ਦਿਨ, ਯਾ ਅਲੀ, ਮੇਰੀ ਜਾਨ ਨਹੀਂ ਬਚਦੀ, ਉਹਦੀ ਤੋਹੀਦ ਬਚਦੀ ਏ, ਮੇਰੀ ਨਬੂਵਤ ਬਚਦੀ ਏ। ਬੜੀ ਮਿਹਰਬਾਨੀ ਸੀ, ਤੁਹਾਡੇ ਸਮਝਣ ਦੀ ਕਿਆ ਬਾਤ, ਇਹ ਹੱਕ ਹੀ ਹੈ। ਮੈਂ ਬਿਸਮਿਲਾ ਕਰਾਂ, ਮੈਂ ਬਿਸਮਿਲਾ ਕਰਾਂ ਸੀ, ਮੈਂ ਬਿਸਮਿਲਾ, ਮੈਂ ਮੌਲਾ ਤੁਹਾਨੂੰ ਸਲਾਮਤ ਰੱਖੇ ਸੀ। ਅਲੀ ਮੌਲਾ ਬਿਸਤਰ 'ਤੇ ਸੁੱਤੇ, ਖਾਲਿਕ ਦੀ ਆਵਾਜ਼ ਵੀ ਆਉਂਦੀ, ਜਿਬਰਾਈਲ, ਜੀ ਰਬ ਜਲੀਲ, ਵੰਜ ਅਲੀ ਗੁਆਖ, ਅੱਲਾਹ ਵੀ ਯਾਦ ਹੈ ਅੱਜ ਨਿੰਦਰ ਵਿਜੇਂਦੇ, ਅੱਜ ਨਿੰਦਰ ਵਿਜੇਂਦੇ ਤਾਂ ਮੈਂ ਅੱਲਾਹ ਅੱਜ ਅਲੀ ਦੀ ਨਿੰਦਰ ਗਿੰਦਾ। ਜਲਦੀ ਨਾਲ ਜਿਬਰਾਈਲ ਆਏ, ਮੈਂ ਰਿਖਿਆ ਜ਼ਿੰਦਗੀ ਦਾ ਰਾਜ਼ ਹੋਵੇ, ਜ਼ਰਾ ਪਿਛਲੇ ਤੁਹਾਡੇ ਨਾਲ ਆ, ਅੱਲਾਹ ਤੁਹਾਡੀ ਨੂੰਹ ਜਿਤਨੀ ਉਮਰਾਂ ਕਰੇ, ਇਤਨੇ ਦੂਰ ਮੇਰੇ ਤੋਂ ਨੀਵੇ ਬੈਠੇ ਵੀ ਤੁਸਾਂ ਬੋਲੋ ਅਤੇ ਮੇਰੇ ਤੱਕ ਆਵਾਜ਼ ਨਾ ਆਵੇ, ਜ਼ਰਾ ਕੋਸ਼ਿਸ਼ ਕਰੇ ਜਿਬਰਾਈਲ ਜਲਦੀ ਨਾਲ ਆਏ। ਜ਼ਰਾ ਲਫ਼ਜ਼ਾਂ 'ਤੇ ਤਵੱਜੋ ਫਰਮਾਏ ਸਹੀ, ਆਪਣਾ ਕਸੂਰੀ ਮੂੰਹ ਅਲੀ ਦੀਆਂ ਤਲੀਆਂ ਨਾਲ ਮਸ ਕੀਤਾ, ਕਦਾਂ ਨਾ ਸੰਮਣ ਵਾਲਾ ਅਲੀ ਬੇਦਾਰ ਥੀਏ। ਅਲੀ ਮੌਲਾ ਦੀ ਆਵਾਜ਼ ਪਈ ਆਉਂਦੀ, ਜਿਬਰਾਈਲ, ਜੀ ਆ ਸਰਕਾਰ, ਕਿਉਂ ਆਏ? ਅੱਲਾਹ ਵੀ ਯਾਦ ਹੈ ਅੱਜ ਨਿੰਦਰ ਵਿਚੇਂਦੇ। ਅਲੀ ਮੁਸਕਰਾ ਕੇ ਆ, ਦਿਲ ਵਿਚੇਂਦਾ, ਮੈਂ ਬਿਸਮਿਲਾ ਕਰਾਂ, ਵਾਪਿਸ ਆਏ ਅਤੇ ਖਾਲਿਕ ਅਲੀ ਨਿੰਦਰ ਵਿਚੇਂਦੇ, ਮੈਂ ਰੇਖੇ ਜ਼ਿੰਦਗੀ ਦਰਾਜ਼ ਹੋਵੇ। ਖਾਲਿਕ ਅਲੀ ਨਿੰਦਰ ਵਿਚੇਂਦੇ, ਖਾਲਿਕ ਦੀ ਆਵਾਜ਼ ਪਈ ਆਉਂਦੀ ਹੈ, ਕੀਮਤ ਪੁੱਛੀ ਆ ਵੀ ਨਹੀਂ ਸਮਝ ਆਈ, ਨਿੰਦਰ ਦੀ ਕੀਮਤ ਪੁੱਛੀ ਆ ਵੀ ਨਹੀਂ, ਭੁੱਲ ਗਈਆਂ, ਜਲਦੀ ਨਾਲ ਵੰਜ ਕੀਮਤ ਪੁੱਛਾ, ਵਾਪਿਸ ਆਏ ਅਤੇ ਅੱਲਾਹ ਪੀ ਆ ਦੇ, ਯਾ ਅਲੀ, ਨਿੰਦਰ ਜੋ ਵੀ ਚੈਨੇ ਤੇ ਕੀਮਤ। ਅਲੀ ਦੀ ਆਵਾਜ਼ ਪਈ ਆਉਂਦੀ ਹੈ, ਜੇ ਛੇ ਦੇਵੇ ਚਾਹ,
ਬਸ ਖਾਲਿਕ ਮੇਰੇ ਦੇਖੇ ਤੇ ਕਿਧਰ ਆ ਬਸ ਖਾਲਿਕ ਦੀ ਆਵਾਜ਼ ਪਈ ਆਉਂਦੀ ਯਾ ਅਲੀ ਤੇਰੀ ਨੀਂਦਰ ਦੀ ਇਹੋ ਕੀਮਤ ਏ ਅੱਜ ਤੋਂ ਬਾਅਦ ਤੈਂ ਅਲੀ ਦੀ ਜਾਨ ਮੈਂ ਅੱਲਾਹ ਦੀ ਮੇਰੀ ਮਰਜ਼ੀ ਮੈਂ ਤੇ ਕੋ ਜੰਗ ਖੈਬਰ ਚ ਲੜਾਵਾਂ ਖੰਦਕ ਚ ਲੜਾਵਾਂ ਹੁਨੈਨ ਚ ਲੜਾਵਾਂ ਬੀਰੇ ਅਲਮ ਚ ਲੜਾਵਾਂ ਇਨਸਾਨਾਂ ਨਾਲ ਲੜਾਵਾਂ ਜਿਨ੍ਹਾਂ ਨਾਲ ਲੜਾਵਾਂ ਔਰਤਾਂ ਨਾਲ ਲੜਾਵਾਂ ਇਹ ਮੈਂ ਅੱਲਾਹ ਦੀ ਮਰਜ਼ੀ ਏ ਅਲੀ ਤੇਰੀ ਕੀ ਮਰਜ਼ੀ ਏ ਜ਼ਿੰਦਗੀ ਦਾ ਤੋਂ ਮੇਰੇ ਲਿਖੇ ਅਲੀ ਤੇਰੀ ਕੀ ਮਰਜ਼ੀ ਏ ਅੱਜ ਤੋਂ ਬਾਅਦ ਕੈਂ ਕੋ ਜੰਨਤ ਦੇ ਤੇ ਭਾਵੇਂ ਉੱਕਾ ਨਾ ਦੇ ਬੜੀ ਮਿਹਰਬਾਨੀ ਮੌਲਾ ਤੁਹਾਨੂੰ ਸਲਾਮਤ ਰੱਖੇ ਅਲੀ ਮੌਲਾ ਬਿਸਤਰ ਤੇ ਸੁੱਤੇ ਇਹਨੂੰ ਰਸੂਲ ਬਹਿਰਾਏ ਗੱਲ ਮੈਂ ਦੀ ਉਸੇ ਨਾਲੇ ਜਿਹਦੀ 14 ਦੀ ਤਾਰੀਫ ਸੁਣ ਕੇ ਦਿਲ ਇੱਥਾਂ ਥੀ ਬਹਿੰਦਾ ਹਰ ਕਹਿ ਵਾਸਤੇ ਮੈਂ ਨਹੀਂ ਪੀਆ ਪੜਦਾ ਜ਼ਿੰਦਗੀ ਦਾ ਰਸੂਲ ਘਰ ਤੋਂ ਬਹਿਰਾਏ ਕੁਰਾਨ ਆ ਦਾ ਇੱਕ ਹੋਰ ਬੰਦਾ ਵੀ ਰਸੂਲ ਦੇ ਨਾਲ ਲਈ ਬਹਿਰਾਏਨ ਮੈਨੂੰ ਲਿਖਿਆ ਜ਼ਿੰਦਗੀ ਦਾ ਰਾਜ਼ ਹੋਵੇ ਕਿ ਦਿੱਠਾ ਨੇ 35,000 ਕਾਫਿਰ ਦਾ ਪਹਾਰੇ ਮੈਨੂੰ ਲਿਖਿਆ ਜ਼ਿੰਦਗੀ ਦਾ ਰਾਜ਼ ਹੋਵੇ 35,000 ਬੋਲੋ ਮੇਰੇ ਨਾਲ ਕਾਫਿਰ ਦਾ ਪਹਾਰੇ ਰਸੂਲ ਥੋੜ੍ਹੀ ਜਿਹੀ ਮਿੱਟੀ ਚਾਈ ਇਹ ਤੱਲੀ 'ਤੇ ਰੱਖੀਏ ਪਤਾ ਨਹੀਂ ਕਿਹੜੇ ਬੰਦੇ ਦਾ ਜ਼ਹਿਨ ਮੇਰੇ ਵਾਲੇ ਪਾਸੇ ਜੋ ਸਮਝੇ ਸੀ ਇਹ ਜੁਮਲਾ ਰਸੂਲ ਥੋੜ੍ਹੀ ਜਿਹੀ ਮਿੱਟੀ ਚਾਈ ਇਹ ਤੱਲੀ 'ਤੇ ਰੱਖੀ ਉਹ ਮਿੱਟੀ 35,000 ਕਾਫਿਰ ਤੋਂ ਰਸੂਲ ਸੱਟੀ 70,000 ਅੱਖ ਜ਼ਖਮੀ ਥਈ ਮੈਨੂੰ ਲਿਖਿਆ ਜ਼ਿੰਦਗੀ ਦਰਾਜ਼ ਹੋ ਮੈਨੂੰ ਲਿਖਿਆ ਜ਼ਿੰਦਗੀ 70,000 ਅੱਖ ਜ਼ਖਮੀ ਥਈ ਮੈਂ ਇੰਝ ਆਖ ਦਿੰਦਾ 70,000 ਅੱਖ ਅੰਧੀ ਥੀ ਗਈ ਤਵਜੋ ਇਹ ਗੁਜ਼ਾਰੇ ਜਿਹੜਾ ਨਾਲ ਵਾਲਾ ਬੰਦਾ ਦੇਖਿਆ ਤੇ ਯਾ ਰਸੂਲ ਅੱਲਾਹ ਮੌਜਜ਼ ਨਮਾ ਤਾਂ ਪਹਿਲੇ ਹੀ ਵੇ ਤੁਸਾਂ ਪੱਥਰਾਂ ਕੋਲ ਗਵਾਹੀ ਕੀਤੀ ਹੈ ਮੈਨੂੰ ਲਿਖਿਆ ਜ਼ਿੰਦਗੀ ਦਰਾਜ਼ ਹੋਵੇ ਦਰਖਤਾਂ ਕੋਲ ਗਵਾਹੀ ਕੀਤੀ ਹੈ ਹੱਥ ਦਾ ਇਸ਼ਾਰਾ ਕੀਤਾ ਤਾਂ ਚੰਦ ਟੁਕੜੇ ਹੋ ਗਏ ਅਸਾਂ ਚੁੱਪ ਕਰਕੇ ਇੱਥੋਂ ਗੁਜ਼ਰ ਵਜੂਆਂ ਬਗੈਰ ਕਹਿ ਕੋ ਦੱਸੇ ਚੁੱਪ ਕਰਕੇ ਇੱਥੋਂ ਗੁਜ਼ਰ ਵਜੂਆਂ ਲੰਘ ਵਜੂਆਂ ਕਹਿ ਕੋ ਕਿਹੜਾ ਪਤਾ ਲੱਗਣਾ ਇਹ ਮਿੱਟੀ ਕੋ ਸੱਟੀ ਵੇ ਰਸੂਲ ਮੁਸਕਰਾ ਕੇ ਆ ਦਿਨ ਤੈ ਕੋ ਅਲੀ ਪਿਆ ਸਮਝੈਨਾ ਨਹੀਂ ਸਮਝ ਆਈ ਅੱਜ ਕਿਵੇਂ ਯਾ ਰਸੂਲ ਅੱਲਾ ਸੱਟੇਂਦੇ ਮਿੱਟੀ ਹੀ ਵੇ ਮੈਨੂੰ ਲਿਖਿਆ ਜ਼ਿੰਦਗੀ ਦਾ ਰਾਜ਼ ਹੋ ਸਮਝੈਂਦੇ ਅਲੀ ਵੇ ਸੱਟੇਂਦੇ ਮਿੱਟੀ ਵੇ ਤਰੇ ਦਫਾ ਖੈ ਸੱਟੇਂਦੇ ਮਿੱਟੀ ਹੀ ਵੇ ਸਮਝੈਂਦੇ ਅਲੀ ਵੇ ਸੱਟੇਂਦੇ ਮਿੱਟੀ ਵੇ ਸਮਝੈਂਦੇ ਅਲੀ ਵੇ ਰਸੂਲ ਦੀ ਆਵਾਜ਼ ਪਈ ਆਉਂਦੀ ਮੈਨੂੰ ਲਿਖਿਆ ਜ਼ਿੰਦਗੀ ਦਾ ਰਾਜ਼ ਹੋਵੇ ਰਸੂਲ ਦੀ ਆਵਾਜ਼ ਪਈ ਆਉਂਦੀ ਮਿੱਟੀ ਕੋ ਅਰਬੀ ਜਾ ਦਿਨ ਤੁਰਾਬ ਤੇ ਅਲੀ ਹੈ ਅਬੂ ਤੁਰਾਬ ਜਿਹੜਾ ਚੁਟਕੀ ਭਰ ਤੁਰਾਬ ਦਾ ਮੁਕਾਬਲਾ ਨਹੀਂ ਕਰ ਸਕਦਾ ਪੂਰੇ ਅਬੂ ਤੁਰਾਬ ਦਾ ਮੁਕਾਬਲਾ ਬੜੀ ਮਿਹਰਬਾਨੀ ਮੌਲਾ ਸਾਨੂੰ ਸਲਾਮਤ ਰੱਖੇ ਮੌਲਾ ਤਾਰੇ ਨੇਕ ਹਜ਼ਾਤ ਮਨਜ਼ੂਰ ਮਕਬੂਲ ਫਰਮਾ ਬੜੀ ਮਿਹਰਬਾਨੀ ਸੀ ਬਸ ਮੁਖਤਸਰ ਕਰਾਂ ਅੱਲਾ ਦਾ ਨਬੀ ਗਾਰ ਸੋਰੀ ਚਾਹੀ ਉਰੂ ਖਾਲਿਕ ਨੇ ਬਜ਼ਰੀਏ ਇਲਹਾਮ ਇੱਕ ਅਨਕਬੂਤ ਇੱਕ ਮੱਕੜੀ ਇੱਕ ਡਾਵਰ ਹੁਕਮ ਦਿੱਤਾ ਗਾਰ ਦੇ ਮੂੰਹ ਤੇ ਜਾਲਾ ਬੜਾ ਇਸੇ ਜੁਮਲੇ ਤੇ ਮੈਂ ਦੇਖ ਸਕਾਂ ਕਿਹੜਾ ਬੰਦਾ ਹਾਜ਼ਰ ਬੈਠੇ ਤੇ ਕਿਹੜਾ ਆਪਣੇ ਖਿਆਲਾਂ 'ਚ ਬੈਠੇ ਗਾਰ ਦੇ ਮੂੰਹ ਤੇ ਬੋਲੋ ਮੇਰੇ ਨਾਲ ਅੱਛਾ ਮੈਂ ਬੋਲੂ ਗਾਰ ਦੇ ਮੂੰਹ ਤੇ ਜਾਲਾ ਬੜਾ ਤੇ ਜਾਲਾ ਐਸਾ ਬੜਾ ਬਾਹਰੋਂ ਕੋਈ ਸਾਹ ਗਿਨੇ ਤੇ ਅੰਦਰੋਂ ਮੁਹੰਮਦ ਕੋ ਪਤਾ ਲੱਗ ਵਜੇ ਤੇ ਅੰਦਰੋਂ ਕੋਈ ਰੋਵੇ ਬੈਠਾ ਬਾਹਰ ਵਾਲਾ ਨਾ ਸੁਣ ਸਕੇ ਬੜੀ ਮਿਹਰਬਾਨੀ ਅੰਦਰੋਂ ਕੋਈ ਰੋਵੇ ਬੈਠਾ ਬਾਹਰ ਵਾਲਾ ਮੈਨੂੰ ਲਿਖਿਆ ਜ਼ਿੰਦਗੀ ਦਰਾਜ਼ ਹੋਵੇ ਨਾ ਸੁਣ ਸੰਗੇ ਬਬੋਲ ਦਾ ਦਰਖਤ ਕਿੱਕਰ ਦਾ ਦਰਖਤ ਅੱਲਾ ਨੇ ਗਾਰ ਦੇ ਮੂੰਹ ਤੇ ਪੈਦਾ ਕਰ ਛੋੜਾ ਜਬਰਾਇਲ ਕੋ ਆਖ ਜਬਰਾਇਲ ਜੀ ਰਬ ਜਲੀਲ ਜਲਦੀ ਵੰਜ ਮੁਹੰਮਦ ਕੋ ਆਖ ਅੱਲਾ ਵੀ ਯਾਦ ਹੈ ਅੱਜ ਉਸਦੀ ਹਿਫਾਜ਼ਤ ਦਾ ਮੈਂ ਪੱਕਾ ਠੱਕਾ ਇੰਤਜ਼ਾਮ ਕਰ ਛੋੜਿਆ ਜਿਹੜੇ ਵੇਲੇ ਜਬਰੀਲ ਆਏ ਨਾ ਜ਼ਿੰਦਗੀ ਦਰਾਜ਼ ਹੋਵੇ ਜਿਹੜੇ ਵੇਲੇ ਜਬਰੀਲ ਆਏ ਉਹ ਮੇਲੇ ਅਨਕਬੂਤ ਮੱਕੜੀ ਡਾਵਰ ਜਾਲਾ ਬੜਾ ਕੇ ਰੀਚੈਕਿੰਗ ਵਧਾ ਕਰੇਂਦਾ ਇਵੇਂ ਜੋ ਜਬਰੀਲ ਕੋ ਆਉਂਦਾ ਡਿੱਠਸ ਉੱਥੇ ਹੀ ਖੜੋ ਗਏ ਦੇਖ ਕੇ ਆਦੇ ਭਾਈ ਜਬਰੀਲ ਨੇ ਭਾਈ ਜਬਰੀਲ ਨੇ ਜਬਰੀਲ ਦੇਖ ਕੇ ਆਦੇ ਮੈਨੂੰ ਲਿਖਿਆ ਜ਼ਿੰਦਗੀ ਦਰਾਜ਼ ਜਬਰੀਲ ਦੇਖ ਕੇ ਆਦੇ ਮੈਂ ਸੈਯਦ ਉਲ ਮਲੈਕ ਹਾਂ ਤੂੰ ਛੋਟੀ ਜਿਹੀ ਮੱਕੜੀ ਹੈ ਤੂੰ ਡਾਵਰ ਹੈ ਤੂੰ ਅਨਕਬੂਤ ਹੈ ਤੇਰਾ ਮੇਰਾ ਰਿਸ਼ਤਾ ਤੇਰਾ ਮੇਰਾ ਕਿਹੜਾ ਭਾਈਚਾਰਾ ਥੀ ਰੰਗਦਾ ਹੈ ਮੱਕੜੀ ਦੇਖ ਕੇ ਆਦੀ ਮੈਂ ਤਾਂ ਇਸ ਲਿਹਾਜ਼ ਨਾਲ ਆਖੇ ਤੂੰ ਪੈਗਾਮ ਰਸਾਇ ਮੁਹੰਮਦ ਹੈ ਮੈਂ ਮੁਹਾਫਿਜ਼ ਮੁਹੰਮਦ ਹਾਂ ਤੈ ਕੋਈ ਰਿਸ਼ਤਾ ਕਬੂਲ ਨਹੀਂ ਤੂੰ ਤੂੰ ਸਹੀ ਮੈਂ ਸਹੀ ਬੜੀ ਮਿਹਰਬਾਨੀ ਬੜੀ ਮਿਹਰਬਾਨੀ ਸੀ ਬੋਲੋ ਤੁਹਾਨੂੰ ਸਲਾਮਤ ਰੱਖੇ ਯਾਰ ਤੇ ਵਹਿੰਦਾ ਕਿਤੇ ਪੀਏ ਜਿਬਰੀਲ ਦੇ ਗਾਰਿਸ਼
मकड़ी देख के आती है, कोई रास्ता नजर आंदा ही रस्ते केश है, मकड़ी आती है मेरा जाला नजर नहीं पी आता, आती है तेरा जाला। बेतवज्जी नाल मैं लिखे जिंदगी दराज बेपरवाही नाल जिब्राइल पर मारा तुम्हारी चुप की कसम है, त्रुटन तो दूर की गल है, तार ही नहीं हली। जरा पिछले मैंने लिखे आखिरी जुमला है, जुमले की कीमत तुम्हारे को गिनसा मता तो समझो जिब्राइल को या मलेके, जिब्राइल ओ मलेके जेड़ा खिता है लूत को चार पहर अपने पर दी नोक ते जाके खड़ा रह गया। ते मकड़ी ते जाले चोखी ताकत होंगी है, किसी बच्चे को आखो ते को 100 रुपया देना जाले कट्ठे करा, घंटे बाद आसी पूरे महल्ले दे जाले कट्ठे की बताओ सी, दूसरी दफा दावर देख के आ दे, मकड़ी देख के आ दे, फिर कोशिश कर जिब्राइल और थोड़ा जी हवाज बुलंद थी है, फिर मार मारा तुम्हारी चुप की कसम है, त्रुटन तो दूर की गाल है, तार नहीं हले, तीसरी दफा मकड़ी देख के आ दी वाला कोशिश कर, हूँ बंदा सह गिनता हो रज वाला बचावे, जिब्राइल और हवाज बुलंद थी है, जम्मू चो निकले शाह मरदा मरे करके तो मैं ही एक तार बढ़ा रह गया, जिथे लथ है उथे पुठा नहीं, एक मौला तुम सलामत रखे, जिथे लथ है उथे पुठा नहीं, जिथे पुठ है उथे दफन नहीं, बानी दी साल दी मेहनत, घरों इस नीयत ते टुरे वे कुछ देर बन के हुसैन दे गम विच परोस, मासूम दा फरमान है हर बंदा नहीं रोंदा नसीब आलिया खरोंदी है, जेड़ा बंदा ना रो सके ना सही शक्ल बढ़ावे, जेको शक्ल बणेंदे होए भी शर्म आवे, गरीबां दी गुरबत समझ के हाय जरूर कर छोड़े, अकबर लथे त गरीब नहीं लड़ा, नहीं समझ आई कुछ ज़हन कर बला गिनो, अकबर लथ है तो नहीं लड़ा, कासिम कुबा में जिस अंदाज चाहे ऐसे लड़ा वत भी नहीं, गाजी लथ है नहीं लड़ा, वत लड़ा क्यों है जेड़े वेले आखिरी सलाम करा है ना भैन आलिया का, जरा शिया ते मजमे इवे तो जरा बोल के मैं को जवाब दिवे, ते आलिया की आवाज पई आती है हुसैन तुसा लाजे बाद मरी वजना है ते मैं परसों लगा वजना है, नहीं समझ जिमें तेरे हाए जरूर करे जिंदगी दराज हो, मैं परसों लगा वजने शाम हाए जरूर करे जिंदगी दराज हो, जो बंदा शिया है जुमले ते हाए ना की खुदा गवाए मेरा दिल उसी, ते मैं परसों लगा वजने शाम हुसैन उतों दियाँ औरत मेरे को पुछन तो सही कहना फिरा सोना कितना हा, इंजना हाए जरूर करे मेरे को पुछन तेरा फिरा सखी कितना हा, मेरे से हुसैन है भेण मर बजी मेरे को पुछे तो सही तेरा फिरा लड़दा की में हा, हुसैन मैं कोई तुम्हारी जंग ली थी हाय कर संगे थकन बैठा तो जरूर कर छोड़े, हुसैन हिक मिन्नत एहसान भेण दे ला हिक हमला करके लिखा हंजो नाल दहाड़ी गरीब भी कुछ गई है, हुसैन की आवाज बयान दे आलिया हूँ मेरे लड़न रखे जदा जंग देखा ना रहे तो मेरे जरा पहले आखे आ मैदा अकबर हा मैदा पास मरहब मैं बिस्मिल्लाह करूँ मैं बिस्मिल्लाह अज़ादारा दा हकी में बढ़ते जी में हड़ रुने वे मैं बिस्मिल्लाह करूँ जैको रोमन नहीं आंदा झोली फैला पे पेशे पिन गिन कबूलियत दवेले मैं बिस्मिल्लाह करूँ जिंदगी दराज बिस्मिल्लाह दा सवाब होए भट्टी साहब नू मैं बिस्मिल्लाह करूँ बिस्मिल्लाह दा सवाब होए सुल्तान उज़ा करीम भट्टी साहब नू इवें पढ़ते रहने उत्थां गरीब आए जिथां जुलजना हा वाह की छत पा के ना सही
ਤਰੇ ਦਫਾ ਗਰੀਬ ਕੋਸ਼ਿਸ਼ ਕੀਤੀ ਹੈ ਜੇ ਮੈਂ ਜ਼ੀ ਨਹੀਂ ਚਾਹਾਂ। ਪਤਾ ਨਹੀਂ ਕਿਹੜਾ ਬੰਦੇ ਜਿਹੜੇ ਜੁਮਲੇ ਨੂੰ ਸਮਝ ਕੇ ਆਏ ਕਰੇ ਸੀ। ਖੁਦਾ ਗਵਾਏ ਤਰੇ ਦਫਾ ਗਰੀਬ ਕੋਸ਼ਿਸ਼ ਕੀਤੀ ਹੈ ਜੇ ਮੈਂ ਘੋੜੇ ਦੀ ਜ਼ੀ ਨਹੀਂ ਚਾਹਾਂ, ਲੇਕਿਨ ਨਹੀਂ ਆ ਸਕਾਂ। ਉਸਦੀ ਵਜ੍ਹਾ ਕਿਉਂ? ਜੋ ਅਕਬਰ ਦੀ ਮੌਤ ਖਾ ਗਈ। ਮਰਹਬਾ ਇੰਜਨ ਹਾਏ ਜ਼ਰੂਰ ਕਰੇ ਬਾਬਾ, ਰੋਮਨ ਸਾਰੇ ਤੁਹਾਡੇ ਅਖਤਿਆਰ ਵਿੱਚ ਨਹੀਂ, ਲੇਕਿਨ ਹਾਏ ਤਾਂ ਜ਼ਰੂਰ ਕਰ ਲਈ। ਮੈਂ ਬਿਸਮਿਲ੍ਲਾ ਕਰਾਂ, ਜੋ ਅਕਬਰ ਦੀ ਮੌਤ ਖਾ ਗਈ ਹੈ ਜ਼ੀ ਨਹੀਂ ਚਾਹੀਨ, ਇਹ ਸੱਜਾ ਹੱਥ ਜ਼ੁਲਜਨਾ ਦੀ ਗਰਦਨ 'ਤੇ ਗਰੀਬ ਫੇਰੇ। ਹੁਸੈਨ ਦੀ ਆਵਾਜ਼ ਪਈ ਆਉਂਦੀ, ਕਦਮ ਚਾਹ ਬਈ ਜਾਨ ਜ਼ਿੰਦਗੀ ਦਾ ਰਾਜ਼ ਹੋਵੇ। ਜ਼ੁਲਜਨਾ ਕਦਮ ਨਹੀਂ ਚਾਹਿਆ। ਹੁਣ ਦੂਸਰੀ ਦਫ਼ਾ ਹੁਸੈਨ ਕੰਨ ਨਾਲ ਮੂੰਹ ਲਏ, ਹੁਸੈਨ ਦੀ ਆਵਾਜ਼ ਪਈ ਆਉਂਦੀ, ਆਖਿਰ ਹੈਵਾਨ ਨੇ ਜੇ ਥੱਕ ਪੀਏ ਮੈਂ ਕੋ ਦੱਸਾਂ, ਮੈਂ ਹੁਸੈਨ ਪੈਦਲ ਲਗਾ ਵੈਸਾਂ। ਖੁਦਾ ਗਵਾਏ ਮੋਮਨੋ, ਮੇਰਾ ਆਪਣਾ ਦਿਲ ਇਹ ਜੁਮਲਾ ਬਰਦਾਸ਼ਤ ਨਹੀਂ ਕਰੇਂਦਾ। ਅੱਲਾ ਜਾਣੇ ਮੈਂ ਪਰਸਾਂ ਕਿਵੇਂ, ਤੁਸਾਂ ਆਜ਼ਾਦਾਰ ਸੁਣ ਸੋ ਕਿਵੇਂ, ਜੇ ਥੱਕ ਗਈ ਹੈ ਤਾਂ ਮੈਂ ਕੋ ਦੱਸਾਂ, ਮੈਂ ਹੁਸੈਨ ਪੈਦਲ ਲਗਾ ਵੈਸਾਂ। ਹੁਣ ਆਪਣੇ ਜ਼ਬਾਨ ਵਿੱਚ ਬੋਲ ਕੇ ਆਦੇ ਮੌਲਾ, ਮੈਂ ਕੋ ਜਵਾਬ ਦੇਵੇ, ਜ਼ਰਾ ਤੱਲੇ ਤਾਂ ਨਿਗਾਹ ਕਰੋ। ਹਾਏ ਪਰ ਸੁਣੇ ਹੁਸੈਨ ਤੱਲੇ ਜੋ ਡਿੱਠੇ, ਚਾਰ ਸਾਲਾਂ ਦੀ ਧੀ ਹੈ, ਘੋੜੇ ਦੇ ਸੁੰਬਾਂ 'ਤੇ ਹੱਥ ਰੱਖੀ ਬੈਠੀ ਹੈ, ਮੈਂ ਬਿਸਮਿਲ੍ਲਾ ਕਰਾਂ ਆਜ਼ਾਦਾਰਾਂ ਦਾ ਹੱਕ ਹੀ ਹੈ ਪੜ੍ਹਦੇ ਮੈਂ ਬਿਸਮਿਲ੍ਲਾ ਕਰਾਂ ਜਵਾਨੀ ਨੇ ਮੌਲਾ ਸਿਹਤ ਦੇ ਵੀ ਮੈਂ ਬਿਸਮਿਲ੍ਲਾ ਕਰਾਂ ਹਯਾਤੀ ਦਾ ਰਾਜ਼ ਹੋਵੇ ਸੀ ਜਿਹੜੇ ਕਰਬਲਾ ਤੋਂ 12 ਮੀਲੇ ਨੋਖੇਲਾ ਅੱਲਾ ਜਾਣੇ ਮੈਂ ਕਿਹ ਕੁਛ
ਸਕੀਏ। ਚਾਰ ਹਮਲੇ ਕੀਤੇ ਨੇ, ਔਰ ਸ਼ੀਆ ਹੀ ਨਹੀਂ ਜਿਹੜਾ ਇਸ ਜੁਮਲੇ ਤੇ ਹਾਇ ਨਾ ਕਰ ਸਕੇ। ਸਭ ਤੋਂ ਬੜਾ ਹਮਲਾ ਹੁਸੈਨ, ਤੀਜਾ ਹਮਲਾ ਕੀਤਾ ਹੈ, ਤੀਜਾ ਹਮਲਾ ਕੀਤਾ ਹੁਸੈਨ ਤੇ ਫੌਜਾਂ ਭੱਜੀਆਂ, ਹੁਸੈਨ ਦੀ ਆਵਾਜ਼ ਪਈ ਆਉਂਦੀ ਹੈ, ਖੜੋ ਕੇ ਲੜੋ ਮੇਰੇ ਅਕਬਰ ਕੁਮਾਰ ਆਵੇ, ਖੜੋ ਕੇ ਲੜੋ ਮੇਰੇ ਗਾਜ਼ੀ ਕੁਮਾਰ ਆਵੇ, ਮੈਂ ਤਾਂ ਕੋਈ ਘੱਟ ਨੁਕਸਾਨ ਕੀਤਾ ਇੰਜ ਨਾ ਅਤਾ ਜੀ। ਮੈਂ ਬਿਸਮਿਲਾ ਕਰਾਂ, ਮੈਂ ਬਿਸਮਿਲਾ, ਮੈਂ ਬਿਸਮਿਲਾ, ਮੈਂ ਬਿਸਮਿਲਾ ਕਰਾਂ। ਆਪਣੇ ਆਪ ਨਾਲ ਹੁਸੈਨ ਗੱਲ ਕੀਤੀ ਹੈ, ਮਰੀ ਲਾਜ਼ੇ ਬਾਦ ਵਜਣਾ, ਮੈਂ ਬਿਸਮਿਲਾ ਕਰ, ਮਰੀ ਲਾਜ਼ੇ ਬਾਦ ਵਜਣੇ, ਕਿਉਂ ਨਾ ਅਕਬਰ ਕੋਲ ਡਿੱਠੀ ਵਜਾਂ, ਜ਼ਿੰਦਗੀ ਦਾ ਰਾਜ਼ ਹੋਵੇ। ਇਵੇਂ ਅਕਬਰ ਤੋਂ ਡੇਧਾ ਵਹਿੰਦਾ, ਜੋ ਹੀ ਕਮੀ ਨੇ ਤਰੇ ਥੱਲਾ ਤੀਰ ਮਾਰੇ ਪਾਸੇ 'ਚ ਲਗੇ, ਹਾਏ ਕਰ ਸਕਦੇ ਤਾਂ ਹਾਏ ਜ਼ਰੂਰ ਕਰ ਸੁਣੇ, ਅਵਾਮਾ ਗਰੀਬ ਦਾ ਇੱਕ ਪਾਸੇ ਰੱਥੇ ਤਲਵਾਰ, ਇੱਕ ਪਾਸੇ ਰੱਥੀਏ ਤੇਦਾ ਜ਼ਿਹਨ ਪਸੇ ਵੀ ਜੇ ਹਾਏ ਉਹ ਬੰਦਾ ਕਰੇ ਸੀ, ਤਲਵਾਰ ਇੱਕ ਪਾਸੇ ਰੱਥੀਏ ਜੋ ਕਮ ਦੇ ਹੱਥ ਜ਼ਖਮ ਤੇ ਆਏ ਤੇ ਹੌਲੇ ਹੌਲੇ ਆਵਾਜ਼ ਪਈ ਆਉਂਦੀ ਹੁਸੈਨ ਮੈਂ ਜੋ ਚੱਕੀਆਂ ਪੀ ਪੀ ਬਲੇ ਦੀ ਰਹੀ ਆ, ਇਹਨਾਂ ਤੀਰਾਂ ਵਾਸਤੇ ਦਾ ਨਾਂ ਬਲੇ। ਮਰਹਬਾ ਮਰਹਬਾ ਮਰਹਬਾ, ਇੰਜ ਨਾ ਹਾਏ ਜ਼ਰੂਰ ਕਰੇ, ਰੋਮਨ ਸਾਲੇ ਤੁਹਾਡੇ ਅਖਤਿਆਰ ਵਿੱਚ ਨਹੀਂ, ਹਾਏ ਜ਼ਰੂਰ ਕਰੇ। 17ਵੇਂ ਕਦਮ ਤੇ ਜ਼ਿੰਦਗੀ ਦਰਾਜ਼ ਹੋਵੇ, ਬੁਰਤ ਜਿਸ ਕੋ ਪਤਾ ਲੱਗੇ ਜੋ ਮੇਰੀ ਜ਼ੀਨ ਤੂੰ ਲਹਿ ਗਈ ਹੈ, ਹਾਏ ਨਹੀਂ ਕੀਤੀ ਤੁਸਾਂ ਪਿੱਛਾ ਮੂੰਹ ਜੋ ਕੀਤਸ, ਇਹੋ ਇਸ਼ਾਰੇ ਦੀ ਕਦਰ ਜ਼ਰੂਰ ਕਰੇ। ਕਿਹੜੇ ਵੇਲੇ ਘੋੜੇ ਪਿੱਛਾ ਮੂੰਹ ਜੋ ਕੀਤੇ ਕਿ ਡਿੱਠੇ ਮੂੰਹ ਦੇ ਬਾਹਰ ਹੁਸੈਨ, ਮੂੰਹ ਦੇ ਬਾਹਰ ਗਰੀਬ ਸੁਤਰ, ਉਨ੍ਹਾਂ ਕਦਮਾਂ 'ਤੇ ਵਾਪਸ ਆਏ, ਕਰੀਬ ਆ ਖੜੇ ਆਪਦੇ ਆਖਿਰ ਹੈਵਾਨ ਆ, ਜੇ ਮੇਰੀ ਗਲਤੀ ਨਾਲ ਲੱਥੇ ਨਾ ਮੈਂ ਮਾਫੀ ਮੰਗਦਾ। ਹੁਸੈਨ ਦੀ ਆਵਾਜ਼ ਪਈ ਆਉਂਦੀ ਹੈ, ਤੇਰੀ ਗਲਤੀ ਨਾਲ ਨਾ ਲੱਥਾ, ਸੱਜੇ ਖੜਾ ਤੇ ਆਵੇ ਤੁਹਾਡੀਆਂ
मौला तो सलामत रखे कोला खड़िए हुसैन की आवाज़
ਪਿਆ ਦੇ ਕਿਉਂ ਬੱਲੀ ਬਹਿਨੀ ਆਵੇ ਮਾਸੂਮਾ ਦੀ ਆਵਾਜ਼ ਪਿਆ ਦੇ ਬਾਬਾ ਏਡਾ ਮਿਲਣਾ ਤੇਰ ਨਹੀਂ ਮਿਲਣ ਮੇਰੇ ਹੁਸੈਨ ਦੀ ਆਵਾਜ਼ ਪਿਆ ਦੇ ਆ ਤੈਨੂੰ ਸੀਨਾ ਖਾਲੀ ਕਰ ਲੇਵਾ ਕੋਲ ਨਾ ਰੁਪਿਆ ਮੈਂ ਗਰੀਬ ਤੀਰ ਬੈਠਾ ਛਕੇ ਤੇਰਾ ਤੀਰ ਗਰੀਬ ਜ਼ਮੀਨ ਤੇ ਛਕੇ ਹੁਸੈਨ ਦੀ ਆਵਾਜ਼ ਪਿਆ ਦੇ ਆ ਮੈਂ ਲੱਖ ਲੱਖ ਦਫਾ ਦਰ ਆਵਾਜ਼ ਆਉਂਦੀ ਮਰਹਬਾ ਮੈਨੂੰ ਲਿਖਿਆ ਜ਼ਿੰਦਗੀ ਦਾ ਰਾਜ਼ ਹੋਏ ਆਖਰੀ ਜੁਮਲਾ ਇੱਕ ਮੰਜ਼ਲ ਵਧਾਵੇ ਹਾਏ ਜ਼ਰੂਰ ਕਰੇ ਪਤਾ ਨਹੀਂ ਕਹਿੰਦੇ ਬਸ ਨਾਲ ਗਰੀਬ ਰਤ ਬੈਠਾ ਰਹਿੰਦਾ ਹੋਵੇ ਸੱਜੇ ਜਾਨੂ ਤੇ ਧੀਆਂ ਬੈਠੀਏ ਖੱਬੇ ਪਾਸੋਂ ਕਮੀ ਨਾ ਆਏ ਅੱਲਾ ਗਵਾਏ ਮੈਂ ਸਖਤ ਪੜ੍ਹਨ ਦਾ ਆਉਂਦੀ ਕੋਈ ਨਾ ਤੁਸੀਂ ਸੁਣਨ ਦੇ ਆਉਂਦੀ ਕੋਈ ਨਹੀਂ ਇੱਥੇ ਇਸ਼ਾਰਾ ਕਰੇ ਨਾ ਅੱਲਾ ਜਾਣੇ ਕਿਹੜਾ ਬੰਦੇ ਜਿਹੜਾ ਗਦਰ ਕਰੇ ਤੇ ਇਸ ਕਮੀ ਨੇ ਆਪਣੇ ਆਵਣ ਦੀ ਤਲਾ ਇਸ ਅੰਦਾਜ਼ ਨਾਲ ਲਿੱਤੀ ਅੱਲਾ ਦਾਰ ਛੱਡ ਗਈ ਹੁਸੈਨ ਦੀ ਆਵਾਜ਼ ਬਜਾ ਦੇ ਵੱਲ ਵਾਜੇ ਵਧਾ ਜਾਲੇ ਮੈਂ ਅੱਲਾ ਗਵਾਏ ਸਤ ਕਦਮ ਥੀ ਜਾਏ ਹੁਸੈਨ ਸਹੀ ਦੇ ਸਤ ਰੱਖੇ ਇਸ ਕਮੀ ਨੇ ਪਹਿਲੀ ਜ਼ਰਬ ਮਾਰੀ ਮਾਸੂਮ ਉੱਤਿਆ ਛੜੀਆਂ ਹੀ ਹਟਾਏ ਮਾਸੂਮਾ ਖੰਜਰ ਜਮੀਨ ਤੇ ਸੱਟੇ ਮਾਸੂਮਾ ਨੂੰ ਅਜਿਹੇ ਰਿਸਾਲਤ ਦਿੰਦੇ ਬੀਆ ਤਵਾਜ਼ ਮੁਝ ਨਾ ਸਕਦਾ ਬੱਚੀ ਮੱਕਾ